अस्सलाम वालेकुम दोस्तों। ये भड़कंदा जनरेटर ने, भड़कंदा इंजन ने, डीजे डीके सीरीज का ये कंप्लीट ओवरहाल ने। आज सब तो पहले यहाँ आयल शावर लाया जा रहा है, ये तेन ओवरहाल की पूरी वीडियो दसूंगा जी। आ देखो जी, ये आयल शावर ला दिते गए ने तीनों, ये तीन सिलेंडर इंजन ने, तीनों के आयल शावर असी लाते ने। उस तो पता सी हुण क्रैंक फिट करूँगे। आप पीस लाए जा रहे ने, मेन बैरिंग लाए जा रहे ने, इन्हों मेन बैरिंग कहते ने। आ जी मेन बैरिंग लाए जा रहे ने, आ देखो जी आ मेन बैरिंग लग गए ने। हुण असी टैपट पाऊंगे जी। आ देखो जी आ टैपट लग रहे ने, ये हुण 6 दे 6 टैपट लग जूगे जी। हाँ देखो जी, इन्होंने टैपटा ऑयल ला लेना है ताकि जेडे टैपट है वह बिल्कुल सही हो जाए। 6 दे 6 टैपट ला दिते गए ने ऑयल ला के, ठीक है जी। हाँ देखो जी, टैपट बिल्कुल लग गए ने। हुण केम शाफ्ट जी ऑयल लाया जा रहा है, केम शाफ्ट ऑयल ला के इनू फिट कर दूंगे जी। केम शाफ्ट का बुश भी लगा हुआ ऑलरेडी, इनू भी ऑयल ला लूंगे। देखो जी, इनू ऑयल ला लिया है, आ केम शाफ्ट ला दी जा रही है। आ देखो जी, केम शाफ्ट जी लाई लगाई जा रही है। हाँ जी, केम शाफ्ट जी है वो ला दी है, फिक्स हो गई है केम शाफ्ट। केम शाफ्ट दे अगे जरा जी ला के ये लाता है ताकि केम शाफ्ट बाहर ना आए। हूँ जे असी लाए सके मेन बैरिंग, उन्होंने उपर ऑयल लगा देता है। ना देखो जी, उपर क्रैंक रखती है ऑयल लगा के। आ क्रैंक ताकि जी हाथ रोटेट कवर होनी चाहिए, बिल्कुल फ्री होनी चाहिए है। उपर कैप लगाने तो बगैर आ बिल्कुल फ्री ने, हाथ से रोटेट की जा रही है, देख सकते हो बिल्कुल फ्री ने, बिल्कुल रोटेट हो रही है। हम असं जे उपर वाले कैप ने वो भी लगाऊंगे। हाँ कैप ने मेन बैरिंग दे, इन्हों में भी बैरिंग ला लगाए जा रहे हैं। लगा के बैरिंग असी इन्हों फिट करूँगे जी। हाँ देखो जी, 1 नंबर का, उस तो बाद 2 नंबर उपर नंबर लगे हुए ने, तुसी देख सकते हो और दे नाल। आ जूम करके दिखा रहे हैं जी, आ देखो 2 नंबर आ फ्रंट साइड तो तुसी देख सकते हो बिल्कुल प्लेन ने। 2 नंबर ये आ जी, 4 नंबर, 3 नंबर जरा नहीं लाया हजे, आ 4 नंबर, आज नू 3 नंबर दे थ्रस्ट वाशर लगनिया है जी। आ देखो जी, बाहर तेनों थ्रस्ट वाशर ला के दिखाऊंगे जी कितना बहनी है, ये आ तरीके बहनी है। आ देखो जी, थ्रस्ट वाशर पाई जा रही है, जी कट वाली साइड है वो क्रैंक वाली साइड तो दूसरी साइड पर पैनी है, फ्रंट साइड पर। आ जी दूसरी बैक साइड का थ्रस्ट वाशर है, ये कट वाली साइड जी फ्राई व्हील वाली साइड पर होनी है, जिधर कट लगे ने प्लेन साइड बिल्कुल नाल बाडी दे बह जानी है ब्लाक दे। आ देखो जी, ये दोनों लग गई ने थ्रस्ट वाशर, और आ देखो जरा ये उपर भी थ्रस्ट वाशर बिल्कुल सही ने, इनू रोटेट करके लाता है। आ देखो जी, बिल्कुल जरा पेंट लगा है वह भी इक्ो लाइन ने, और इन्हों की नंबरिंग नंबर वाइज भी बिल्कुल सारे सही ने, ठीक है। हम
ਹੁਣ ਇਹਨਾਂ ਨੂੰ ਅਸੀਂ ਟਾਰਕ ਰੈਂਚ ਦੀ ਮਦਦ ਨਾਲ ਟਾਈਟ ਕਰੂੰਗੇ। ਆਹ ਦੇਖੋ ਜੀ, ਇਹਨਾਂ ਨੂੰ ਪਹਿਲਾਂ ਅਸੀਂ 80 ਤੋਂ ਸਟਾਰਟ ਕੀਤਾ, 80 NM, ਕਿਉਂਕਿ ਉਸ ਤੋਂ ਬਾਅਦ ਤੁਸੀਂ ਚੈੱਕ ਕਰ ਲੈਣਾ ਟਾਰਕ ਰੈਂਚ ਨਾਲ ਟਾਈਟ ਕਰਕੇ। ਹੱਥ ਦੇ ਨਾਲ ਬਿਲਕੁਲ ਫਰੀ ਹੋਣੀ ਚਾਹੀਦੀ ਹੈ ਕਰੈਂਕ। ਕਰੈਂਕ ਅਗਰ ਟਾਈਟ ਹੈ ਤਾਂ ਤੁਹਾਡੀ ਕਰੈਂਕ ਦੇ ਵਿੱਚ ਕਿਤੇ ਨਾ ਕਿਤੇ ਕੋਈ ਪ੍ਰੋਬਲਮ ਹੈ, ਜਿਸ ਵਜ੍ਹਾ ਤੋਂ ਟਾਈਟ ਆ ਰਹੀ ਨੇ। ਹੋ ਸਕਦਾ ਕਰੈਂਕ ਟੇਢੀ ਹੈ, ਜਾਂ ਤੁਹਾਡੀ ਕਰੈਂਕ ਦੀ ਜਿਹੜੀ ਹੈ ਉਹ ਜਿਹੜੀ ਹੈ ਤੁਸੀਂ ਥ੍ਰਸਟ ਵਾਸ਼ਰ ਲਾਈ ਹੈ, ਬਾਅਦ ਦਫਾ ਉਹ ਰੋਂਗ ਲੱਗਣ ਦੀ ਵਜ੍ਹਾ ਤੋਂ ਟਾਈਟ ਹੋ ਜਾਂਦੀ ਹੈ। ਆਹ ਅਸੀਂ ਹੁਣ ਇਹਦਾ ਜਿਹੜਾ ਫੁੱਲ ਟਾਰ ਕੇ ਉਹ ਟਾਈਟ ਕਰ ਰਹੇ ਹਾਂ। ਆਹ ਦੇਖੋ ਜੀ, ਇਹਨੂੰ ਅਸੀਂ ਜਿਹੜਾ ਟਾਰ ਕੇ ਉਹ ਪੂਰਾ ਪਾਉਂਗੇ। ਆਹ ਦੇਖੋ ਜੀ, ਸਾਰੇ ਨੂੰ ਟਾਰਕ ਰੈਂਚ ਦੀ ਮਦਦ ਨਾਲ ਟਾਰਕ ਪਾਇਆ ਜਾ ਰਿਹਾ ਹੈ, ਔਰ ਤੁਹਾਨੂੰ ਲਾਸਟ 'ਤੇ ਸ਼ੋਅ ਵੀ ਕਰੂੰਗੇ ਟਾਰਕ ਰੈਂਚ ਦੀ ਮਦਦ ਨਾਲ ਕਿੰਨਾ ਟਾਰਕ ਪਾਇਆ ਸੀ। ਆਹ ਦੇਖੋ ਜੀ, ਇਹ ਬੋਲਟ ਟਾਈਟ ਕੀਤੇ ਗਏ ਨੇ ਪ੍ਰੋਪਰ, ਔਰ ਸਾਰੇ ਬੋਲਟ ਟਾਈਟ ਕਰਕੇ ਇੰਜਣ ਰੋਟੇਟ ਕੀਤਾ ਬਿਲਕੁਲ ਫਰੀ ਨੇ। ਆਹ ਦੇਖ ਲਓ ਜੀ, ਬਿਲਕੁਲ ਫਰੀ ਨੇ ਇੰਜਣ, ਔਰ ਇਹਨੂੰ ਅਸੀਂ 300 NM ਟਾਈਟ ਕੀਤਾ ਸੀ। ਹੁਣ ਅਸੀਂ ਪਿਸਟਨ ਲਾਉਂਗੇ। ਆਹ ਦੇਖੋ ਜੀ, ਕਨੈਕਟਿੰਗ ਰਾਡਾਂ ਦੇ ਬੁਸ਼ ਲੱਗੇ ਹੋਏ ਨੇ, ਇਹ ਮਸ਼ੀਨ ਸ਼ਾਪ ਤੋਂ ਲੱਗ ਕੇ ਆਉਂਦੇ ਨੇ। ਆਹ ਦੇਖੋ ਜੀ, ਆ ਫਰੰਟ ਸਾਈਡ ਜਿਹੜੀ ਤੁਹਾਡੇ ਫਰੰਟ ਵਾਲੇ ਕਨੈਕਟਿੰਗ ਰਾਡ, ਆ ਗਗਨ ਪਿੰਨ ਨੂੰ ਰਿਮੂਵ ਕਰਕੇ ਇੱਕ ਸਾਈਡ ਦਾ ਲਾਕ ਲਾ ਦੂੰਗੇ, ਤਾਂ ਕਿ ਦੂਸਰੀ ਸਾਈਡ ਜਿਹੜੀ ਹੈ ਉਧਰੋਂ ਦੁਬਾਰਾ ਗਗਨ ਪਿੰਨ ਪਾਈਏ ਤਾਂ ਉਹ ਬਾਹਰ ਨਾ ਨਿਕਲੇ। ਆ ਜੀ, ਲਾਕ ਅਸੀਂ ਬਿਠਾ ਦਿੱਤਾ ਜੀ। ਆ ਦੇਖੋ ਜੀ, ਇਸ ਦਾ ਲਾਕ ਬਿਠਾ ਕੇ ਆ ਚੈੱਕ ਕਰ ਲਿਆ ਪਲਾਸ ਦੇ ਨਾਲ, ਜਾਂ ਗਗਨ ਪਿੰਨ ਰਿਮੂਵ ਕਰਤੀ ਹੈ ਬਾਹਰ, ਔਰ ਇਹਦੇ ਉੱਪਰ ਆਇਲ ਲਗਾ ਲੈਣਾ ਹੈ। ਗਗਨ ਪਿੰਨ ਦੇ ਉੱਪਰ ਆਇਲ ਲਗਾ ਲੈਣਾ ਹੈ, ਔਰ ਗਗਨ ਪਿੰਨ ਜਿਹੜੀ ਹੈ ਚੈੱਕ ਕਰ ਲੈਣੀ ਹੈ, ਔਰ ਕਨੈਕਟਿੰਗ ਰਾਡ ਦੇ ਉੱਪਰ ਨਿਸ਼ਾਨ ਲੱਗਾ ਆ ਦੇਖੋ ਜੀ, ਆਹ ਮਾਰਕ ਨੇ, ਔਰ ਪਿਸਟਨ ਉੱਪਰ ਆਹ ਮਾਰਕ ਨੇ। ਇਹਨਾਂ ਨੂੰ ਤੁਸੀਂ ਰੱਖ ਕੇ ਆਪਣੇ ਸਾਹਮਣੇ ਗਗਨ ਪਿੰਨ ਵਿੱਚ ਪਾ ਦੇਣੀ ਹੈ। ਇਹ ਮਾਰਕ ਤੁਹਾਨੂੰ ਫਰੰਟ ਸਾਈਡ 'ਤੇ ਆਉਣੇ ਨੇ, ਪਿਸਟਨ ਦਾ ਮਾਰਕ ਵੀ ਫਰੰਟ ਸਾਈਡ 'ਤੇ ਆਉਣਾ ਹੈ, ਔਰ ਕਨੈਕਟਿੰਗ ਰਾਡ ਦਾ ਮਾਰਕ ਵੀ ਫਰੰਟ ਸਾਈਡ 'ਤੇ ਆਉਣਾ ਹੈ। ਆਹ ਦੇਖੋ ਜੀ, ਹੁਣ ਅਸੀਂ ਲਾਕ ਲਾ ਦਿੱਤਾ ਹੈ, ਲਾਕ ਲਾਉਣ ਤੋਂ ਬਾਅਦ ਚੈੱਕ ਕਰ ਲਿਆ ਲਾਕ ਬਿਲਕੁਲ ਸਹੀ ਓਕੇ ਨੇ। ਆਹ ਸਾਡਾ ਪਿਸਟਨ ਨੇ, ਔਰ ਕਨੈਕਟਿੰਗ ਰਾਡ ਇਹ ਕੰਪਲੀਟ ਹੋ ਗਿਆ ਹੈ। ਆਹ ਮਾਰਕ ਨੇ ਉਧਰੋਂ ਵੀ, ਆਹ ਦੇਖ ਲਓ ਮਾਰਕ ਆਪਣੇ ਸਾਹਮਣੇ ਨੇ। ਆਹ ਦੇਖੋ ਜੀ, ਫਰੰਟ ਸਾਈਡ ਵੀ ਦੇਖ ਲਓ, ਬਿਲਕੁਲ ਨਿਊ ਪਿਸਟਨ ਨੇ, ਆਹ ਮਾਰਕ ਨੇ। ਹੁਣ ਅਸੀਂ ਇਹਨੂੰ ਫਰੰਟ ਸਾਈਡ 'ਤੇ ਰੱਖ ਕੇ ਪਿਸਟਨ ਨੂੰ ਜਿਹੜਾ ਬਲਾਕ ਦੇ ਵਿੱਚ ਫਿੱਟ ਕਰੂੰਗੇ। ਆਹ ਦੇਖੋ ਜੀ, ਹੁਣ ਬਲਾਕ ਦੇ ਵਿੱਚ ਫਿੱਟ ਕਰ ਦਿੱਤਾ ਹੈ, ਔਰ ਜਿਹੜਾ ਰਿੰਗਾਂ ਦਾ ਗੈਪ ਹੈ ਅਸੀਂ ਉਹ ਦੇਖੂੰਗੇ। ਆਹ ਦੇਖੋ ਜੀ, ਤੀਰ ਦਾ ਨਿਸ਼ਾਨ ਫਰੰਟ ਸਾਈਡ 'ਤੇ ਨੇ, ਔਰ ਆਹ ਫਰੰਟ ਸਾਈਡ ਨੇ ਜਿਹੜੀ। ਆਹ ਦੇਖੋ ਜੀ, ਕਰੈਂਕ ਸ਼ਾਫਟ ਫਰੰਟ ਸਾਈਡ ਤੋਂ, ਇਹ ਫਰੰਟ ਸਾਈਡ ਨੇ। ਔਰ ਹੁਣ ਅਸੀਂ ਜਿਹੜਾ ਹੈ ਆਇਲ ਰਿੰਗ, ਉਸ ਤੋਂ ਬਾਅਦ ਆਹ ਦੇਖੋ ਜੀ ਆਇਲ ਰਿੰਗ ਰੱਖਿਆ ਹੈ, ਆਇਲ ਰਿੰਗ, ਆਹ ਟਾਪ ਰਿੰਗ ਨੇ, ਅਤੇ ਨੀਚੇ ਤੁਹਾਨੂੰ ਦਿਖਾਊਂਗੇ ਜੀ ਆਹ ਕੰਪਰੈਸਰ ਰਿੰਗ ਨੇ। ਆਹ ਤਿੰਨਾਂ ਰਿੰਗਾਂ ਦੀ ਜਿਹੜੀ ਹੈ ਅਸੀਂ ਜੇ ਡਿਗਰੀ ਦੀ ਉਸ ਹਿਸਾਬ ਨਾਲ ਸੈੱਟ ਕੀਤੀ ਹੈ ਕਿ ਤਾਂ ਕਿ ਆਹਮਣੇ ਸਾਹਮਣੇ ਨਾ ਹੋਣ, ਇਹ ਮੁਖਾਲਫ ਨੇ, ਇੱਕ ਦੂਸਰੇ ਦੇ ਮੁਖਾਲਫ ਨੇ। ਆਹ ਰਿੰਗ ਕਲਿੱਪਰ ਦੇ ਨਾਲ ਅਸੀਂ ਹੁਣ ਇਹਨੂੰ ਟਾਈਟ ਕਰੂੰਗੇ।
ਆਹ ਦੇਖੋ ਜੀ, ਰਿੰਗ ਲਿੰਬੜ ਦੇ ਨਾਲ ਟੈਟ ਕੀਤਾ ਜਾ ਰਿਹਾ ਹੈ। ਉਹ ਟੈਟ ਕਰਕੇ ਇਹਨੂੰ ਰਿੰਗ ਲਿੰਬੜ ਨੂੰ ਬਰਾਬਰ ਕਰ ਲੂੰਗੇ ਤਾਂ ਕਿ ਜਿਹੜਾ ਰਿੰਗ ਲਿੰਬੜ ਬਿਲਕੁਲ ਨਾਲ ਬਹਿ ਜਾਵੇ। ਆਹ ਦੇਖੋ ਜੀ, ਬਿਲਕੁਲ ਨਾਲ ਬੈਠਾ ਹੈ ਪਿਸਟਨ। ਆ ਕੱਪੜਾ ਰੱਖ ਕੇ ਹੈਂਬਰ ਦੀ ਮਦਦ ਨਾਲ ਜਾਂ ਕਿਸੇ ਵੀ ਤੁਸੀਂ ਲੱਕੜੀ ਦੀ ਚੀਜ਼ ਨਾਲ ਉਹਨੂੰ ਧੱਕ ਦੂੰਗੇ, ਜੋ ਬੈਕ ਸਾਈਡ 'ਤੇ ਬਿਲਕੁਲ ਸਿੱਧਾ ਚੱਲ ਜੂਗਾ, ਉਧਰੋਂ ਧੱਕਿਆ ਜਾ ਰਿਹਾ ਹੈ ਔਰ ਇੱਧਰ ਬੈਕ ਸਾਈਡ 'ਤੇ। ਹਾਂ ਦੇਖੋ ਜੀ, ਉਹ ਬੈਕ ਸਾਈਡ 'ਤੇ ਸ਼ਾਵਰ ਦੇਖਣੇ ਨੇ ਕਿ ਸ਼ਾਵਰ ਨਾਲ ਟੱਚ ਨਾ ਹੋ ਜਾਵੇ ਕਨੈਕਟਿੰਗ ਰਾਡ। ਅਗਰ ਸ਼ਾਵਰ ਨਾਲ ਟੱਚ ਹੋਊਗਾ ਤਾਂ ਕਨੈਕਟਿੰਗ ਰਾਡ ਜਿਹੜਾ ਸ਼ਾਵਰ ਹੈ ਉਹ ਖਰਾਬ ਹੋ ਜੂਗਾ, ਸਾਡਾ ਪਿਸਟਨ ਬਹਿ ਗਿਆ ਹੈ। ਆਹ ਹੁਣ ਅਸੀਂ ਕਨੈਕਟਿੰਗ ਰਾਡ ਦਾ ਕੈਪ ਲਗਾ ਰਹੇ ਹਾਂ ਔਰ ਕਨੈਕਟਿੰਗ ਰਾਡ ਦੇ ਕੈਪ ਉੱਪਰ ਵੀ ਦੇਖੋ ਨਿਸ਼ਾਨ ਹੈ, ਉਹ ਫਰੰਟ ਸਾਈਡ 'ਤੇ ਕਰਨਾ ਹੈ। ਅਸੀਂ ਬਿਲਕੁਲ ਉਹਨੂੰ ਫਰੰਟ 'ਤੇ ਕਰ ਰਹੇ ਹਾਂ। ਆਹ ਦੇਖੋ ਜੀ, ਕ੍ਰੈਂਕ ਸ਼ਾਫਟ ਫਰੰਟ ਸਾਈਡ ਔਰ ਉਧਰੋਂ ਵੀ ਆ ਲੱਗ ਗਿਆ ਸਾਡਾ ਇੱਕ ਪਿਸਟਨ। ਇਸ ਤਰ੍ਹਾਂ ਤੁਸੀਂ ਤਿੰਨੋਂ ਪਿਸਟਨ ਲਾ ਲੈਣੇ ਨੇ। ਅਸੀਂ ਇੱਕ ਪਿਸਟਨ ਲਾ ਕੇ ਉਹਨੂੰ ਰੋਟੇਟ ਕਰ ਰਹੇ ਹਾਂ। ਆਹ ਦੇਖੋ ਜੀ, ਪਿਸਟਨ ਬਿਲਕੁਲ ਸਹੀ ਨੇ, ਆਪਣੀ ਜਗ੍ਹਾ 'ਤੇ ਓਕੇ ਨੇ। ਫਰੰਟ ਸਾਈਡ ਨੇ ਆ ਦੋ ਬੁਲਟ ਪਾ ਕੇ ਰੋਟੇਟ ਕਰ ਲਿਆ ਸੀ। ਹੁਣ ਇਹਨੂੰ ਅਸੀਂ ਕਨੈਕਟਿੰਗ ਰਾਡ ਨੂੰ ਟਾਈਟ ਕਰ ਰਹੇ ਹਾਂ। ਇਹਦਾ ਟਾਰਕ ਤੁਹਾਨੂੰ ਸ਼ੋ ਕਰੂੰਗਾ ਕਿੰਨਾ ਹੈ। ਆਹ ਦੇਖੋ ਜੀ, ਬਿਲਕੁਲ ਕਲੀਅਰ 80 ਤੋਂ ਕੀਤਾ ਸਟਾਰਟ, 80 NM ਤੋਂ। ਇਹਨੂੰ ਅਸੀਂ 130 ਜਾਂ 135 ਪਾ ਸਕਦੇ ਹਾਂ ਟਾਰਕ। ਆਹ ਦੇਖੋ ਜੀ, ਟਾਰਕ ਰੇਂਜ ਦੇ ਉੱਪਰ ਤੁਹਾਨੂੰ ਸ਼ੋ ਕਰਾਊਂਗਾ ਕਿੱਦਾਂ ਜੀ, 130। ਇਹਨੂੰ ਰੋਟੇਟ ਕਰਤਾ ਹੈ, ਅਸੀਂ ਤਿੰਨੇ ਪਿਸਟਨ ਲਾ ਲਏ ਨੇ। ਆ ਇੰਜਣ ਰੋਟੇਟ ਕੀਤਾ ਜਾ ਰਿਹਾ ਹੈ। ਆਹ ਦੇਖੋ ਜੀ, ਬਿਲਕੁਲ ਫ੍ਰੀ ਨੇ,